बकरियां चोण की गल कर गावं चोण की गल करता मसीना गेड़न की गल कर रहा मंजे बुन की गल कर रहा क्या चीफ मिनिस्टर करना चाहिए चीफ मिनिस्टर को एजेंडा होना चाहिए भी मैं पंजाब की करना क्यों चोई जाए मझा सानू भी मझा लेके दे दें सानू भी बकरियां लेके दे दें इन्होंने बहुत ज़्यादा झूठ भी बोलिया गया हर बोर्ड से हर मोड़ से एडवरटाइजमेंट की गई है भी 36,000 मुलाजम पक्का रेता सस्ता लाल डोरी दी मशीन जमीन ये बहुत बड़ा गप मारिया गया ये कांग्रेस पार्टी को वोट नहीं पई बहुत बड़ा भुलेखा लोगों ने पाया सी कहने भी इदा वोट ले जूगा पर गरीबों ने पछाण लिया जो ये भाण जो पैसे फड़े गए क्योंकि ये दलित ये जट्टां तो ज़्यादा अमीर है क्या ये मुख्यमंत्री काम करने चाहिए बकरियां चोण वाला ही बहुत है सिर्फ किरण ड्रामा किया कद हाथी से चढ़ जाता कदे कि कद भंगड़ा पा रहा गिद्धा पा रहा यार मुख्यमंत्री का स्टेटस है उदे डर ही मनोहर के डर तो ही इन्हें पंजाब में पट्ठा गोल करते हैं तो साड़ी कांग्रेस पार्टी ने हरा दी जे वो आ जाता तो घर च कलेस जरा घर का कलेस नहीं सामभ सकते बंदे वो पंजाब में किमें सामभ सकते विजन पंजाब टीवी देख रहे सारे दर्शकों का रणजोत सिंह वालों स्वागत है असी पहुंचे हाँ बसी पठाणा तो जोड़े सबका एम एल ए गुरप्रीत सिंह जी पी और को बेशक उन्होंने इस बार जोड़े है जी है नतीजे उन्होंने पक्ष में नहीं रहे क्योंकि उन्होंने खिलाफ जोड़े है चरणजीत सिंह चन्नी के जोड़े भरा डॉक्टर मनोहर सिंह ने इलैक्शन लड़ी आ डॉक्टर चरणजीत सिंह चन्नी के भरा डॉक्टर मनोहर सिंह का यह कहना कि जेकर उन्होंने भरा सी एम ना होंगे तो वो आम आदमी पार्टी भी चले जाते हैं असं जानते हैं भी जोड़ा है गुरप्रीत सिंह जी पी उन्होंने किमें देखते हैं गुरप्रीत सिंह जी थोड़ा बहुत बहुत स्वागत है थोड़ा भी स्वागत है थोड़े चैनल का दसो जी जरा अज एक एक चैनल पर इंटरव्यू दी है डॉक्टर मनोहर सिंह ने उन्हों का यह कहना है कि जो जोड़े है मुख्यमंत्री चरणजीत सिंह चन्नी के भरा ना होंगे तो वह आम आदमी पार्टी भी चले जाते तुम इनू किमें देखते हो एक्चुअली की है ये बहुत जल्दी कर रहे हल तो एक महीना भी नहीं हो मुख्यमंत्री साहब न लथिया साड़ी पार्टी हारी तो इन्नी जल्दी ये अपना दिल छड़ गया क्योंकि आम पार्टी की गल करता है आम पार्टी ने पहला मीटिंगा भी करता रहा जदों 12 की गल 17 की गल सी 17 भी आम पार्टी के पोस्टर लाए गए थे तो इनू अपने भरा तो भरोसा ही नहीं तो भी साढ़े नाल इदा करा क्योंकि पा कहना मेरे भरा ने मैं सपोर्ट नहीं किया जे इनू सपोर्ट नहीं किया तो इन इन्नी वोट पैंदी तो यदि 500 वोट नहीं टपदी तो क्यों लिखा गया भी मैं मुख्यमंत्री का भरा है भी चरणजीत चन्नी का भरा डॉक्टर मनोहर के नाल हलका मनोहर के नाल चन्नी के भरा दे नाल बहुत गल्लां बना रहा क्योंकि पूरी चरणजीत चन्नी ने सपोर्ट किया तो मैं पूरे हैरान पूरी इन्होंने कोशिश की है जिमें गल की है मैं हैप्पी का साथ दूंगा बिल्कुल नहीं साथ दूंगा ये 3-4 साल इदा ही चलूगा जो रहूगा ना साल इलेक्शन फिर दिखाऊगा ये तारे फिर दसूगा पर हूँ तो लोगों ने मूँह ही नहीं लाना गया तुहानू सही दसा जिन्हें भी लोग तुरे सी कोई लालच ना भी कहीं मुख्यमंत्री चनी ना बन जाए भी ये तो भरा तो कम लवेंगे क्यों टैलीफोन करवा रहा भी मैं भरा है भी भरा की मदद करो ये बहुत गल्लां होणियां तो हल तो 3-4 दिन ही होए है हल तो बहुत गल्लां ने करनियां ने हुणे भरा नूं छड्ड गया जिहड़ा कहिंदा सी मैं मुख्यमंत्री का भरा है मुख्यमंत्री का भरा हूँ क्यों तारीफ करन लग गया क्यों तारीफ करन लग गया अपने भगवंत मान की भी भगवंत मान वधिया इंसान क्यों भरा की तारीफ नहीं कर रहे हले हफ्ता वेट तो करे 3 दिन ये अपने भरा माड़ा चंगा कहन लग गया जिन्हें जिप्सियां मगर लाइया सी जिन्हें बड़े बड़े घर बिठाना शुरू करता मुख्यमंत्री निवास बिठाना शुरू करता से हले तो टाइम बहुत पिया जी साहब जिमें डॉक्टर मनोहर सिंह ये कह रहे हैं भी वह मतलब कि जी है उनकी आम आदमी पार्टी की जी ना पहले भी पहले ही उदो संपर्क है उन्होंने चोन लड़न वास्ते भी कहा गया कि तुम्हें लगता नहीं भी जी उनकी बदली हुई है भी उनकी एक्टिविटी इदा दी इस करके बदली कराई होगी कोई गल नहीं उन्होंने कदम भी पार्टी ने टिकट नहीं देना क्योंकि आम पार्टी भी बहुत ज़्यादा 1.5-2 साल तो काम कर रही थी ये नहीं भी अपने इनू टिकट 1700 क्यों नहीं दिता फिर इन्हू पहला भी एक्टिविटी करता रहा हूँ यह बहाना मार रहा भी मुख्यमंत्री का बहाना मार रहा भी मैं मुख्यमंत्री करके नहीं छड़िया
ਪਹਿਲਾਂ ਇਹਨੂੰ ਪਤਾ ਹੀ ਨਹੀਂ ਸੀਗਾ, ਇਹਨੂੰ ਪਹਿਲਾਂ ਪੂਰਾ ਸੀਗਾ ਵੀ ਅਸੀਂ ਲੋਕਾਂ ਨੂੰ ਕਹਿੰਦਾ ਰਿਹਾ ਵੀ ਜਿਵੇਂ ਚਰਨੀ ਚੰਨੀ ਜਿੱਤੇ ਸੀ ਮੈਂ ਵੀ ਇੱਥੋਂ ਆਜ਼ਾਦ ਜਿੱਤਾਂਗਾ, ਕਿਉਂਕਿ ਜਿੰਨੀਆਂ ਵੀ ਵੋਟਾਂ ਪਈਆਂ ਇਹ ਮੁੱਖ ਮੰਤਰੀ ਚੰਨੀ ਕਰਕੇ ਪਈਆਂ ਨੇ, ਇਹਦਾ ਆਪਦਾ ਕੋਈ ਰੁਤਬਾ ਨਹੀਂ ਗਾ ਅਤੇ ਆਪਦੀ ਕੋਈ ਗੱਲ ਨਹੀਂ ਗੀ। ਅਤੇ ਜਿਵੇਂ ਕਹਿੰਦਾ ਮੈਂ ਆਮ ਪਾਰਟੀ ਸਪੋਰਟ ਕਰੂੰ, ਬਿਲਕੁਲ ਇਹ ਬਿਲਕੁਲ ਨਹੀਂ ਸਪੋਰਟ ਕਰਦੇ, ਕਿਸੇ ਨਾਲ ਵੀ ਸਪੋਰਟ ਨਹੀਂ ਕਰਦੇ ਯਾਰ। ਜਦੋਂ ਕਾਂਗਰਸ ਪਾਰਟੀ ਮੁੱਖ ਮੰਤਰੀ ਦੇ ਚਰਨੀ ਚੰਨੀ ਸੀਗੇ ਅਤੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਦਾ ਜਲੂਸ ਕੱਢਿਆ ਇਹਨਾਂ ਨੇ, ਅਤੇ ਕਿਵੇਂ ਆਮ ਪਾਰਟੀ ਦੀ ਮਦਦ ਕਰ ਦੇਣਗੇ? ਇਹ ਨਿਰਾ ਡਰਾਮਾ ਹੈ, ਇੱਦਾਂ ਦੀ ਕੋਈ ਗੱਲ ਨਹੀਂ। ਇਹ ਜਦੋਂ ਵੀ ਇਹਨਾਂ ਨੂੰ ਟਾਈਮ ਆਇਆ ਇਹ ਕਦੇ ਵੀ ਸੰਸੀਰ ਨਹੀਂ ਚੱਲੇ, ਪਰਿਵਾਰ ਕਿਸੇ ਨਾਲ ਕਦੇ ਸੰਸੀਰ ਨਹੀਂ ਚੱਲਿਆ, ਨਾ ਹੀ ਆਮ ਪਾਰਟੀ ਦੇ ਲੀਡਰ ਨਾਲ ਚੱਲੂਗਾ। ਜੀਪੀ ਸਾਹਿਬ, ਜਿਹੜੇ ਹੈਗੇ ਨੇ ਚਰਨਜੀਤ ਸਿੰਘ ਚੰਨੀ ਦੋਨੇ ਸੀਟਾਂ ਤੋਂ ਹਾਰ ਜਾਂਦੇ ਨੇ, ਉਹਨਾਂ 'ਤੇ ਤਰ੍ਹਾਂ ਤਰ੍ਹਾਂ ਦੇ ਜਿਹੜੀਆਂ ਕਦੇ ਸੁਖਿੰਦਰ ਸਿੰਘ ਰੰਧਾਵਾ ਉਹਨਾਂ ਨੂੰ ਉਹਨਾਂ 'ਤੇ ਤਾਂ ਮਤਲਬ ਕਿ ਤੰਜ ਕੱਸਦੇ ਹੈਗੇ ਆ, ਕਦੇ ਗੁਰਪ੍ਰੀਤ ਮਤਲਬ ਕਿ ਰਮਨਜੀਤ ਸਿੰਘ ਬਿੱਟੂ ਜਾਂ ਕਦੇ ਭਗਵੰਤ ਮਾਨ ਮਤਲਬ ਕੁਝ ਮਤਲਬ ਕਿ ਬਹੁਤ ਜ਼ਿਆਦਾ ਜਿਹੜੇ ਹੈਗੇ ਆ ਪਾਰਟੀ ਹਾਈ ਕਮਾਂਡ ਆ ਉਹਨਾਂ 'ਤੇ ਤੰਜ ਕੱਸਦੀ ਹੈਗੀ ਆ ਵੀ ਜਿਹੜਾ ਆਪਣੇ ਹੀ ਘਰ ਨੂੰ ਨਹੀਂ ਚਲਾ ਸਕਦਾ ਜਾਂ ਆਪਣੀਆਂ ਸੀਟਾਂ ਨਹੀਂ ਬਚਾ ਸਕਦਾ, ਪਾਰਟੀ ਨੂੰ ਕੀ ਬਚਾਊਗਾ? ਮੁੱਖ ਮੰਤਰੀ ਦਾ ਹਾਰਨ ਦਾ ਇੱਕੋ ਹੀ ਕਾਰਨ ਹੈ, ਇੱਕੋ ਦਾ ਹੀ ਬਹੁਤ ਵੱਡਾ ਕਾਰਨ ਹੈ, ਜਿਹਦਾ ਡਿਸਪਲਿਨ ਨਹੀਂ ਗਾ। ਇਹ ਹੀ ਅੱਜ ਪੰਜਾਬ ਨੂੰ ਲੈ ਬੈਠਾ, ਇਹ ਮੁੱਖ ਮੰਤਰੀ ਪੰਜਾਬ ਨੂੰ ਲੈ ਬੈਠਾ। ਸਹੀ ਮਿਹਨਤ ਬਹੁਤ ਵੱਡਾ ਹਾਈ ਕਮਾਂਡ ਦਾ ਗਲਤ ਡਿਸੀਜਨ ਸੀਗਾ, ਬੱਕਰੀਆਂ ਚੋਣ ਦੀ ਗੱਲ ਕਰ, ਗਾਵਾਂ ਚੋਣ ਦੀ ਗੱਲ ਕਰਦਾ, ਮਸ਼ੀਨਾਂ ਗੇੜਨ ਦੀ ਗੱਲ ਕਰ ਰਿਹਾ, ਮੰਜੇ ਬੁਣਨ ਦੀ ਗੱਲ ਕਰ ਰਿਹਾ। ਕਿਹਾ ਚੀਫ ਮਿਨਿਸਟਰ ਨੂੰ ਕਰਨਾ ਚਾਹੀਦਾ, ਚੀਫ ਮਿਨਿਸਟਰ ਕੋਲ ਏਜੰਡਾ ਹੋਣਾ ਚਾਹੀਦਾ ਵੀ ਮੈਂ ਪੰਜਾਬ 'ਚ ਕੀ ਕਰਨਾ, ਕਿਉਂ ਨਾ ਚੋਈ ਜਾਵੇ ਮੱਝਾਂ, ਸਾਨੂੰ ਵੀ ਮੱਝਾਂ ਲੈ ਕੇ ਦੇ ਦੇਣ, ਸਾਨੂੰ ਵੀ ਬੱਕਰੀਆਂ ਲੈ ਕੇ ਦੇਣ, ਕਿਉਂਕਿ ਆਉਣ ਲੱਗ ਗਏ ਨਾ ਯਾਰ। ਹਰ ਚੀਜ਼ ਮੈਂ ਕਰ ਰਿਹਾ, ਮੈਂ ਟੈਂਟ ਵੀ ਲਾ ਰਿਹਾ, ਮੈਂ ਇਹ ਚੀਜ਼ ਲਾ ਰਿਹਾ, ਇਹਦੇ ਨਾਲ ਸਾਨੂੰ ਪੰਜਾਬ ਨੂੰ ਇਹਨੇ ਜਿਹੜਾ ਸਾਡਾ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਧੱਕਾ ਲੱਗਿਆ ਅਤੇ ਅੱਜ ਕਾਂਗਰਸ ਪਾਰਟੀ ਤਾਂ ਹੀ ਨਹੀਂ ਸਰਕਾਰ ਬਣਾ ਸਕੀ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਝੂਠ ਵੀ ਬੋਲਿਆ ਗਿਆ। ਹਰ ਬੋਰਡ 'ਤੇ ਹਰ ਮੋੜ 'ਤੇ ਐਡਵਰਟਾਈਜਮੈਂਟ ਕੀਤੀ ਗਈ ਹੈ ਵੀ 36,000 ਮੁਲਾਜ਼ਮ ਪੱਕਾ, ਰੇਤਾ ਸਸਤਾ, ਲਾਲ ਡੋਰੇ ਦੀਆਂ ਮਸ਼ੀਨ ਜ਼ਮੀਨਾਂ, ਇਹ ਬਹੁਤ ਵੱਡਾ ਗੱਪ ਮਾਰਿਆ ਗਿਆ। ਇਹਦੇ ਨਾਲ ਕਾਂਗਰਸ ਪਾਰਟੀ ਨੂੰ ਵੋਟ ਨਹੀਂ ਪਈ, ਲੋਕਾਂ ਨੇ ਮੂੰਹ ਮੋੜ ਇਸ ਕਰਕੇ ਮੋੜਿਆ ਕਿਉਂਕਿ ਇਹ ਦਲਿਤ ਇਹ ਜੱਟਾਂ ਤੋਂ ਜ਼ਿਆਦਾ ਅਮੀਰ ਹੈ, ਇਹ ਰਾਜੇ ਮਾਰਿਆ ਜਦੋਂ ਵੀ ਅਮੀਰ ਆਦਮੀ, ਇਹਦਾ ਬਹੁਤ ਵੱਡਾ ਭੁਲੇਖਾ ਲੋਕਾਂ ਨੇ ਪਾਇਆ ਸੀ ਕਹਿੰਦੇ ਵੀ ਇੱਦਾਂ ਵੋਟਾਂ ਲੈ ਜੂਗਾ, ਪਰ ਗਰੀਬਾਂ ਨੇ ਪਛਾਣ ਲਿਆ ਜਦੋਂ ਇਹਦੇ ਭਾਣ ਜਦੋਂ ਪੈਸੇ ਫੜੇ ਗਏ, 10 ਕਰੋੜ ਫੜਿਆ ਗਿਆ, ਤਾਂ ਉਹਨਾਂ ਨੇ ਲੋਕਾਂ ਨੇ ਇਹ ਲਾ ਲਿਆ ਵੀ ਸਾਹਿਬ ਇਹ ਗਰੀਬ ਨਹੀਂ ਗਾ, ਨਾ ਇਹ ਦਲਿਤ ਹੈ। ਠੀਕ ਹੈ ਸਾਹਿਬ, ਜੀਪੀ ਸਾਹਿਬ, ਜਿਹੜਾ ਚਰਨਜੀਤ ਸਿੰਘ ਚੰਨੀ ਇਹ ਕਹਿੰਦੇ ਨੇ ਅਕਸਰ ਇਹ ਕਹਿੰਦੇ ਸੀਗੇ ਵੀ ਜਿਹੜਾ ਜਿੰਨਾ ਮੈਂ ਮਤਲਬ ਕਿ 111 ਦਿਨ ਦੇ ਵਿੱਚ ਕੰਮ ਕੀਤਾ ਹੈਗਾ ਉਹ 73 ਸਾਲਾਂ 'ਚ ਨਹੀਂ ਹੋਇਆ, ਫਿਰ ਪਾਰਟੀ ਦੇ ਹਾਰ ਦਾ ਕਾਰਨ ਕੀ ਰਿਹਾ? ਮੈਂ ਕਹਿੰਦਾ 111 ਦਿਨ 'ਚ ਇਹਨੇ ਸਿਰਫ ਆਪਣਾ ਮੱਝਾਂ ਕੱਢੀਆਂ ਨੇ, ਜਾ ਕੇ ਰਾਤ ਨੂੰ ਰੱਸਾ ਨਹੀਂ ਪਾਉਂਦੇ ਹੁੰਦੇ, ਰੱਸਾ ਪਾ ਕੇ ਮੱਝਾਂ ਕੱਢਣ ਦੀ ਕੋਸ਼ਿਸ਼ ਕੀਤੀ ਹੈ, ਮੱਝਾਂ 'ਚ ਗਾਵਾਂ ਛੋੜਨ ਦੀ ਗੱਲ ਕੀਤੀ ਹੈ, ਬੱਕਰੀਆਂ ਛੋਣ ਦੀ ਗੱਲ ਕੀਤੀ ਹੈ, ਇਹਨੇ ਕੁਝ ਨਹੀਂ ਕੀਤਾ। ਕਿਆ ਇਹ ਬੰਦੇ ਨੂੰ ਯਾਰ ਗੱਲ ਇੱਕ ਬੰਦਾ ਦੱਸ ਦੇ, ਇੱਕ ਅਨਪੜ੍ਹ ਵੀ ਜਵਾਬ ਦੇ ਦੂਗਾ, ਕਿਆ ਇਹ ਮੁੱਖ ਮੰਤਰੀ ਨੂੰ ਕੰਮ ਕਰਨੇ ਚਾਹੀਦੇ? ਬੱਕਰੀਆਂ ਚੋਣ ਵਾਲਾ ਹੀ ਬਹੁਤ ਨੇ, ਸਿਰਫ ਕਿਹੜਾ ਡਰਾਮਾ ਕੀਤਾ, ਕਦੇ ਹਾਥੀ 'ਤੇ ਚੜ੍ਹ ਜਾਂਦਾ, ਕਦੇ ਕਿਤੇ ਕਦੇ ਭੰਗੜਾ ਪਾ ਰਿਹਾ, ਗਿੱਧਾ ਪਾ ਰਿਹਾ, ਯਾਰ ਮੁੱਖ ਮੰਤਰੀ ਦਾ ਸਟੇਟਸ ਹੈ ਵੀ ਜਾ ਕੇ ਸਟੇਜਾਂ 'ਤੇ ਚੜ੍ਹ ਕੇ ਭੰਗੜਾ ਪਾਊਗਾ, ਇਹ ਕਰੂਗਾ, ਇਹ ਗੱਲਾਂ ਠੀਕ ਨਹੀਂ ਲੱਗਦੀਆਂ। ਇਹਦੇ ਨਾਲ ਜਿਹੜੀ ਸਟੇਟ ਹੈ ਬਹੁਤ ਜ਼ਿਆਦਾ ਇਹਨੂੰ ਮਚੋਰ ਹੀ ਨਹੀਂ ਸਮਝਿਆ ਕਿਸੇ ਨੇ, ਇਹਨੂੰ ਇਹ ਹੀ ਨਹੀਂ ਸਮਝਿਆ ਵੀ ਪੰਜਾਬ ਸਾਂਭ ਸਕੂ, ਅੱਲਾ ਕਹਿੰਦਾ ਪੰਜਾਬ ਤਾਂ ਆਪਣਾ ਹਲਕਾ ਨਹੀਂ ਸਾਂਭ ਸਕਿਆ, ਪੰਜਾਬ ਕਿਵੇਂ ਸਾਂਭ ਲੂਗਾ? ਕਰਾਈ ਨਾ ਲੋਕਾਂ ਨੇ ਜਮਾਨ ਜ਼ਬਤ, ਆਪਣਾ ਦੋਨੋਂ ਹਲਕਿਆਂ 'ਚ ਖੜਿਆ, ਕਿਉਂ ਹਲਕਿਆਂ ਦੋਨੋਂ 'ਚ ਖੜਿਆ ਸੀਗਾ, ਕਿਉਂ ਭਦੌੜ ਖੜਿਆ? ਜਿਹਨੂੰ ਇਤਵਾਰ ਹੁੰਦਾ ਵੀ ਮੈਂ ਇੱਥੋਂ ਚਮਕੌਰ ਤੋਂ ਜਿੱਤਣਾ, ਕਿਉਂ ਦੋ ਪਾਸੇ ਖੜਿਆ? ਬਹੁਤ ਵੱਡਾ ਡਰ ਸੀ ਅੱਜ, ਬਹੁਤ ਵੱਡਾ ਸਹਿਮ ਸੀਗਾ ਜਦੋਂ ਇਹਨੂੰ ਲੱਗ ਗਏ, ਫਿਰ ਕੱਲਾਂ ਕਾਹਦੀ ਮੈਂ ਸਰਕਾਰ ਬਣਾਉਣ ਦੀ ਗੱਲ ਕਰਦਾ ਸੀਗਾ, ਫਿਰ ਡਰਿਆ ਬੰਦਾ ਦੋ ਇਲੈਕਸ਼ਨਾਂ ਕਿਉਂ ਲੜਿਆ? ਅੱਜ ਪੰਜਾਬ ਨੇ ਸਹੀ ਮੈਨੇ ਪੰਜਾਬ ਦੇ ਲੋਕਾਂ ਨੇ ਦੱਸ ਦਿਆ ਵੀ ਹੀ ਇਜ਼ ਨੋਟ ਫਿੱਟ ਫੋਰ ਦਾ ਪੋਲੀਟਿਕਸ, ਇਹ ਪੰਜਾਬ ਦੇ ਫਿੱਟ ਨਹੀਂ ਗਾ, ਅਤੇ ਲੋਕਾਂ ਨੇ ਜਿਹੜਾ ਸਾਨੂੰ ਅੱਜ ਹੁੰਗਾਰਾ ਤਾਂ ਹੀ ਨਹੀਂ ਮਿਲਿਆ ਸਹੀ ਮਿਹਨਤ, ਤਾਂ ਹੀ ਸਾਡੀ ਪਾਰਟੀ ਪਿੱਛੇ ਗਈ ਹੈ, ਇਹ ਇਕੱਲਾ ਹੀ ਚੰਨੀ ਚੰਨੀ ਕਾਰਨ ਹੈ ਜਿਨ੍ਹਾਂ ਨੇ ਹਾਸਾ ਮਜ਼ਾਕ ਹੀ ਕੀਤਾ। ਅੱਛਾ ਜੀਪੀ ਸਾਹਿਬ, ਜਦੋਂ ਰਾਹੁਲ ਗਾਂਧੀ ਤੁਹਾਡੇ ਹੱਕ ਵਿੱਚ ਰੈਲੀ ਕਰਨ ਆਉਂਦੇ ਆ ਬਸੀ ਪਠਾਣਾ, ਉੱਥੇ ਜਿਹੜਾ ਚਰਨਜੀਤ ਸਿੰਘ ਚੰਨੀ ਨਹੀਂ ਆਏ ਹੈਗੇ, ਕੀ ਤੁਸੀਂ ਇਹਨੂੰ ਕਿਵੇਂ ਦੇਖਦੇ ਹੈਗੇ? ਮਤਲਬ ਕਿ ਕੀ ਕਿਤੇ ਨਾ ਕਿਤੇ ਹੈਗਾ ਸੀ ਵੀ ਜਿਹੜਾ ਚਰਨਜੀਤ ਸਿੰਘ ਚੰਨੀ ਜਿਹੜੇ ਚਰਨਜੀਤ ਸਿੰਘ ਚੰਨੀ ਹੈਗੇ ਆ ਵੀ ਉਹ ਡਾਕਟਰ ਮਨੋਹਰ ਸਿੰਘ ਦੀ ਮਦਦ ਕਰ ਰਹੇ ਨੇ? ਚਰਨਜੀਤ ਚੰਨੀ ਨੇ ਇੱਕੋ ਗੱਲ ਕੀਤੀ, ਮੈਂ ਇੱਕੋ ਛੱਤ ਲੈ ਜਾਂਦਾ, ਅਸੀਂ ਸਾਰੇ ਭਰਾ ਇੱਕੋ ਛੱਤ ਲੈ ਜਾਂਦੇ, ਜੇ ਰਾਤ ਨੂੰ ਜਾਣਾ ਹੈ ਤਾਂ ਮਨੋਹਰ ਮੈਨੂੰ ਲੜੂਗਾ, ਉਹਦਾ ਪ੍ਰੈਸ਼ਰ ਸੀ, ਬਹੁਤ ਜ਼ਿਆਦਾ ਡਰਦਾ ਸੀ ਮਨੋਹਰ ਤੋਂ, ਇਹ ਪਤਾ ਨਹੀਂ ਕਿਉਂ ਡਰਦਾ ਸੀ,
उहदे डर नाल ही मनोहर दे डर तो ही इन्हें पंजाब नूं पिट्ठा गोल करता ते साडी कांग्रेस पार्टी ने हराती। जे उह आ जांदा तां घर च कलेस, जिहड़ा घर दा कलेस नहीं सांभ सकदे बंदे उह पंजाब नूं किवें सांभ सकदे। दो हल्के नहीं मुख्यमंत्री सांभेंगे, दो हल्के पूरा पंजाब 117 किवें हम सांभे जाऊगा। साढ़े नवजोत सिंह सिद्धू वर्गे हराते बंदे यार, इन्हां ने वड्डे वड्डे जिन्होंने काम किया वो बंदे हरा के पासे मारे। इन्हां दी बदौलत ओनली फॉर चन्नी दी बदौलत। ਤੁਸੀਂ ਗੱਲ ਕੀਤੀ ਆ ਵੀ ਜਿਹੜੇ ਹੈਗੇ ਵੱਡੇ ਵੱਡੇ ਲੀਡਰ ਹਰਾਤੇ, ਇਹਦੇ ਪਿੱਛੇ ਕਾਰਨ ਕੀ ਲੱਗਦਾ, ਇਹ ਐਡੀ ਐਡੀ ਵੱਡੀ ਗੱਲਬਾਤ ਕੀ ਸੀਗੀ ਜਿਹੜਾ ਕਿ ਹਰਾ ਦਿੱਤੇ ਹੈਗੇ? ਕਾਰਨ ਕੀ ਹੈ, 111 ਦਿਨਾਂ 'ਚ ਨੱਚਣਾ ਟੱਪਣਾ ਇਹੀ ਹੋਇਆ। ਬੱਕਰੀਆਂ ਚੋਈਆਂ ਗਈਆਂ, ਗਾਵਾਂ ਕੱਢੀਆਂ ਗਈਆਂ, ਇਹ ਸੈਂਟਰੀ ਇੰਸਪੈਕਟਰ ਦੇ ਕੰਮ ਹੈ ਵੀ ਉਹਨਾਂ ਜੇ ਕੋਈ ਗਾਂ ਉਹ 'ਚ ਡੁੱਬ ਗਈ, ਮੁੱਖ ਮੰਤਰੀ ਦਾ ਕੰਮ ਹੈ ਇਹ ਕਰਕੇ ਗਏ ਵੀ ਇਹ ਮੁੱਖ ਮੰਤਰੀ ਨੂੰ ਇਹ ਪੰਜਾਬ ਨਹੀਂ ਸਾਂਭ ਸਕਦਾ, ਨਾ ਪੰਜਾਬ ਨੂੰ ਡਿਵੈਲਪਮੈਂਟ ਵੱਲ ਲੈ ਸਕਦਾ, ਨਾ ਤਰੱਕੀ ਵੱਲ ਜਾ ਸਕਦਾ। ਇਹ ਸਿਰਫ ਨੱਚਣ ਗਾਉਣ ਵਾਲੀ ਮੁੱਖ ਮੰਤਰੀ ਹੈ। ਹੁਣ ਕਹਿੰਦਾ ਤਾਂ ਹੀ ਲੋਕਾਂ ਨੇ ਦੇ ਦਿੱਤਾ ਵੀ ਭਾਈ ਹੁਣ ਨੱਚ ਸਟੇਜਾਂ 'ਤੇ ਜਾ ਕੇ, ਬੱਕਰੀਆਂ ਚੋ, ਇਹ ਸਾਰਾ ਕੁਛ ਲੋਕਾਂ ਨੇ ਦੱਸ ਦਿੱਤਾ ਭਾਈ ਵੀ ਇਹ ਇਸ ਚੀਜ਼ ਦੇ ਫਿੱਟ ਹੈ, ਇਹਨੂੰ ਆਪਾਂ ਵਿਹਲੇ ਛੱਡੀਏ। ਅੱਛਾ ਜੀ ਸਾਹਿਬ, ਐਡਾ ਕੁਛ ਨੁਕਸਾਨ ਹੋ ਗਿਆ ਜਿਹੜਾ ਪਾਰਟੀ ਦਾ, 77 ਸੀਟਾਂ ਤੋਂ ਘੱਟ ਕੇ ਇੱਕਦਮ 18 'ਤੇ ਆ ਗਈ, ਕੀ ਤੁਸੀਂ ਡਿਮਾਂਡ ਕੀ ਕਰੋਗੇ ਵੀ ਕਿ ਇੱਕ CM ਦੀ ਮਤਲਬ ਕਿ CM ਕਰਕੇ ਹੀ ਇੰਨਾ ਕੁਛ ਹੋਇਆ ਜਿਹੜਾ ਪਾਰਟੀ ਕਮਾਂਡ ਤੋਂ, ਤੁਸੀਂ ਕੀ ਕੀ ਡਿਮਾਂਡ ਕਰੋਗੇ? ਫੋਰ ਚੀਫ ਮਿਨਿਸਟਰ ਜੀ, ਓਨਲੀ ਫੋਰ ਚੀਫ ਮਿਨਿਸਟਰ। ਚੀਫ ਮਿਨਿਸਟਰ ਨੇ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ, ਬਹੁਤ ਜ਼ਿਆਦਾ ਮਤਲਬ ਜੋ ਇਹਨੂੰ ਮੁੱਖ ਮੰਤਰੀ ਨੂੰ ਕਰਨਾ ਚਾਹੀਦਾ, ਸਾਰਾ ਦਿਨ ਰਾਤ ਨੂੰ ਵੀ ਭੱਜਦਾ ਗਿਆ, ਪਰ ਦਫ਼ਤਰ ਬਹਿ ਕੇ ਕੰਮ ਹੁੰਦੇ ਵੀ ਕਿਹੜੀ ਪੋਲਿਸੀਆਂ ਆਪਾਂ ਬਣਾਉਣੀਆਂ ਨੇ, ਕਿਹੜੀ ਸਟੇਟ ਨੂੰ ਆਪਾਂ ਉੱਪਰ ਚੱਕਣਾ ਵੀ ਕਿਹੜੀ ਕਿਹੜੀ ਆਪਾਂ ਨੂੰ ਇੰਡਸਟਰੀ ਜਾਂ ਕਿਹਨੂੰ ਗਰੋਥ ਕਿਵੇਂ ਗਰੋਥ ਕਰਨੀ ਹੈ, ਉਹ ਤਾਂ ਇਹਨਾਂ ਕੋਲ ਟਾਈਮ ਹੀ ਨਹੀਂ ਸੀਗਾ। ਸਿਰਫ ਨੱਚਣ ਗਾਉਣ ਦਾ ਹੀ ਟਾਈਮ ਸੀ, ਬੱਕਰੀਆਂ ਚੋਣ ਦਾ ਟਾਈਮ ਸੀ, ਅਤੇ ਹੋਰ ਕੁਝ ਨਹੀਂ ਕੀਤਾ। ਜੋ ਡਿਵੈਲਪਮੈਂਟ ਲਈ ਕਰਨਾ ਚਾਹੀਦਾ ਉਹ ਕੀਤਾ ਨਹੀਂ ਉਹਨੇ। ਅੱਛਾ ਜੀ ਸਾਹਿਬ, ਕੱਲ੍ਹ ਜਿਹੜਾ ਮਨੋਹਰ ਸਿੰਘ ਹੈਗਾ ਉਹਨਾਂ ਨੇ ਬਸੀ ਪਠਾਣਾ ਦੇ ਵਿੱਚ ਇੱਕ ਮੀਟਿੰਗ ਕੀਤੀ ਆ ਵਰਕਰਾਂ ਦੇ ਨਾਲ, ਉਹਨਾਂ ਨੇ ਕਿਹਾ ਹੈਗਾ ਵੀ ਅਸੀਂ ਮਤਲਬ ਜਿਹੜਾ ਹੈਗਾ ਇੱਥੇ ਮੇਰਾ ਲਗਾਤਾਰ ਦਫ਼ਤਰ ਇੱਥੇ ਖੁੱਲ੍ਹਾ ਰਹੂਗਾ, ਅਤੇ ਲੋਕਾਂ ਦੀਆਂ ਮੈਂ ਸਮੱਸਿਆਵਾਂ ਹੱਲ ਕਰੂੰਗਾ। ਕੋਈ ਪਾਵਰ ਨਹੀਂ ਹੈਗੀ, ਕਿਵੇਂ ਸਮੱਸਿਆਵਾਂ ਹੱਲ ਕਰਨਗੇ? ਐਕਚੁਲੀ ਕੀ ਹੈ, ਪਹਿਲਾਂ ਅਫਸਰਾਂ ਨੂੰ ਬਹੁਤ ਵੱਡਾ ਭੁਲੇਖਾ ਲੱਗ ਗਿਆ ਸੀਗਾ। ਕੀ ਇੰਟਰੋਡਕਸ਼ਨ ਸੀ, ਡਾਕਟਰ ਮਨੋਹਰ ਦੀ ਇੰਟਰੋਡਕਸ਼ਨ ਸੀ, ਇਹੀ ਗੱਲ ਕਹਿੰਦਾ ਮੈਂ ਚਰਨਜੀਤ ਚੰਨੀ ਦਾ ਭਰਾ ਬੋਲ ਰਿਹਾ, ਮੁੱਖ ਮੰਤਰੀ ਦਾ ਭਰਾ ਬੋਲ ਰਿਹਾ। ਚਲੋ ਮੁੱਖ ਮੰਤਰੀ ਦੇ ਭਰਾ ਦੇ ਨਾਲ ਤਾਂ ਕੰਮ ਹੋ ਜਾਂਦੇ ਨੇ, ਪਰ ਹੁਣ ਮੁੱਖ ਮੰਤਰੀ ਨੂੰ ਨਹੀਂ ਰਿਹਾ। ਮੁੱਖ ਮੰਤਰੀ ਤਾਂ ਵਿਚਾਰ ਦੀਆਂ ਆਪਦੀਆਂ ਜਮਾਨਤਾਂ ਜ਼ਬਤ ਹੋ ਗਈਆਂ, ਸਾਡੀਆਂ ਨਾਲ ਕਰਵਾਤੀਆਂ ਇਹਨਾਂ ਨੇ, ਠੀਕ ਹੈ ਨਾ? ਅਤੇ ਕੋਈ ਆਧਾਰ ਨਹੀਂ, ਕੋਈ ਕਿਸੇ ਦਾ ਕੰਮ ਨਹੀਂ, ਉਹ ਅੱਜ ਵੀ ਕੰਮ ਮੇਰੇ ਹੋ ਰਿਹਾ। ਜਿੰਨੀ ਡਿਵੈਲਪਮੈਂਟ ਮੈਂ ਕੀਤੀ ਹੈ, ਮੁੱਖ ਮੰਤਰੀ ਸਾਹਿਬ ਨਾਲ ਖੁੱਲ੍ਹਾ ਚੈਲੰਜ ਹੈ, ਖੁੱਲ੍ਹਾ ਚੈਲੰਜ। ਮੇਰੇ ਨਾਲ ਕਾਪੀ ਪੈਨ ਲੈ ਕੇ ਬਹਿ ਜੇ, ਜਿੰਨੀ ਡਿਵੈਲਪਮੈਂਟ ਸੜਕਾਂ ਦੀ ਮੈਂ ਕੀਤੀ ਹੈ, ਤੁਸੀਂ ਮਰਿੰਡਾ ਜਾ ਕੇ ਦੇਖ ਲਓ। ਮਰਿੰਡਾ ਸੜਕਾਂ ਮੈਂ ਦਿਖਾਊਂ ਨਹੀਂ, ਮੈਂ ਆਪਣੇ ਹਲਕਿਆਂ ਦਿਖਾਊਂ ਜਿਹੜਾ ਮੈਂ ਕੰਮ ਕੀਤਾ। ਇਹ ਖੁੱਲ੍ਹਾ ਚੈਲੰਜ ਹੈ ਜਿਹੜਾ ਮੈਂ 5 ਸਾਲ 'ਚ ਆਪਣੇ ਕਾਰਜਕਾਲ 'ਚ ਕੰਮ ਕੀਤਾ। ਅੱਛਾ ਜੀ ਪੀ ਸਾਹਿਬ, ਹੁਣ ਹਲਕੇ ਦੇ ਵਿੱਚ ਮਤਲਬ ਜਿਹੜੀਆਂ ਤੁਹਾਡੀਆਂ ਸਭਾਵਾਂ ਇਸੇ ਤਰ੍ਹਾਂ ਜਾਰੀ ਰਹਿਣਗੀਆਂ? ਬਿਲਕੁਲ ਇੱਦਾਂ ਹੀ ਰਵਾਂਗੇ, ਅਤੇ ਕਿਉਂ ਮੇਰਾ ਹਲਕੇ ਨਾਲ ਪਿਆਰ ਹੈ, ਅਤੇ ਮੈਂ ਇਵੇਂ ਹੀ, ਚਲੋ ਇਹ ਹਨੇਰੀ ਸੀਗੀ, ਬਹੁਤ ਵੱਡਾ ਚੱਕਰ ਸੀਗਾ ਜੋ ਝੂਲਿਆ ਆਮ ਪਾਰਟੀ ਦਾ। ਆਉਣ ਵਾਲੇ ਟਾਈਮ 'ਚ ਜਿਹੜੀਆਂ ਚੀਜ਼ਾਂ ਜਿਵੇਂ ਸਾਡੀਆਂ 80 ਸੀਟਾਂ ਸੀਗੀਆਂ, 80 ਦੇ 18 ਆਏ ਆ, ਉਦੋਂ ਇਹਨਾਂ ਦੀ ਮੇਨੀਆਂ ਨਹੀਂ ਰਹਿਣੀਆਂ, ਇਹ ਹੋਰ ਥੱਲੇ ਆਉਣਗੇ, ਅਤੇ ਬਸ ਟਾਈਮ ਦੇਖੋ ਹਲੇ। ਅੱਛਾ, ਆਮ ਆਦਮੀ ਪਾਰਟੀ ਤੋਂ ਤੁਹਾਨੂੰ ਕੀ ਉਮੀਦ ਹੈਗੀ, ਜਿਹੜੇ ਉਹਨਾਂ ਨੇ ਵਾਅਦੇ ਕੀਤੇ ਪੂਰੇ ਹੋਣਗੇ ਜਾਂ ਨਹੀਂ ਹੋਣਗੇ? ਐਕਚੁਅਲੀ ਕੀ ਹੈ, ਅੱਜ ਤਾਂ ਕਹਿੰਦੇ ਹਾਂ ਜੇ ਵਾਅਦੇ ਕੀਤੇ ਆ ਲੋਕਾਂ ਨੂੰ ਇਨਸਾਫ ਮਿਲੇ, ਜਿਹੜੇ ਕੰਮ ਉਹਨੇ ਕਿਹਾ ਉਹ ਕੰਮ ਕੀਤੇ ਕਰਨ, ਅਸੀਂ ਤਾਂ ਸੁਬਹ ਸ਼ਾਮਾਂ ਦਿੰਦੇ ਹਾਂ, ਪਰ ਇਹ ਜਿਹੜੇ ਕੰਮ ਉਹਨਾਂ ਨੇ ਕਿਹਾ ਹੈ ਅਤੇ ਜੋਬ ਦੇਣੀ ਬੜੀ ਔਖੀ ਹੈ, ਹਰ ਘਰ ਨੂੰ ਜੋਬ ਦੇਣੀ ਬੜੀ ਔਖੀ ਹੈ। ਬਹੁਤ ਵੱਡੀਆਂ ਗਲਤੀਆਂ ਸਾਡੀ ਪਾਰਟੀ ਤੋਂ ਵੀ ਹੋਈਆਂ ਅਤੇ ਇਹਨਾਂ ਨੇ ਵੀ ਕੀਤੀਆਂ ਨੇ, ਅਤੇ ਹਰ ਇੱਕ ਦੀ ਜੋਬ ਦੇਣੀ ਬੜੀ ਔਖੀ ਹੈ। ਘੱਟੋ ਘੱਟ ਸਾਡੇ ਹਲਕਿਆਂ 10,000 ਨੌਜਵਾਨ ਹੈ, 10,000 ਨੌਜਵਾਨ, ਮੈਂ ਕਹਿੰਦਾ ਜੇ ਇਹ 300 ਬੰਦੇ ਨੂੰ ਵੀ ਨੌਕਰੀ ਦੇ ਦੇਣ ਤਾਂ ਇਹ ਪਰਮਾਤਮਾ ਦੀ ਕਿਰਪਾ ਦੇ ਹੋਊ। ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ। ਇੱਕ ਤੁਹਾਡਾ ਬਹੁਤ ਧੰਨਵਾਦ, ਕਿਉਂਕਿ ਅੱਜ ਸਹੀ ਮਾਇਨੇ 'ਚ ਸਾਡੇ ਬੱਚਿਆਂ ਕੋਲ ਕੁਆਲਿਟੀ ਐਜੂਕੇਸ਼ਨ ਨਹੀਂ ਗੀ, ਜੇ ਕੁਆਲਿਟੀ ਐਜੂਕੇਸ਼ਨ ਉਹਨਾਂ ਕੋਲ ਹੋਊਗੀ ਤਾਂ ਹੀ ਜੋਬ ਮਿਲ ਸਕਦੀ। ਅੱਜ ਮੈਰਿਟ ਦਾ ਕੰਮ ਹੈ, ਜੋਬ ਤਾਂ ਨਾ ਤਾਂ MLA ਆਪਣੇ ਬੱਚਿਆਂ ਨੂੰ ਲਵਾ ਸਕਦਾ, ਨਾ ਕੋਈ ਮੁੱਖ ਮੰਤਰੀ ਲਵਾ ਸਕਦਾ, ਜੋਬ ਜਨਰੇਟ ਕਰ ਸਕਦੇ ਹਾਂ ਜਨਰੇਟ। ਹੁਣ ਤਾਂ ਅੱਜ ਕੱਲ੍ਹ ਹਰੇਕ ਬੰਦਾ ਮਾਇੰਡ ਸੈੱਟ ਹੈ ਮੈਂ ਗੌਰਮੈਂਟ ਜੋਬ ਲਊਂਗਾ, ਕਿਉਂਕਿ ਪ੍ਰਾਈਵੇਟ ਫਰਮ 'ਚ ਜੋਬ ਮਿਲ ਜੇ ਤਦ ਉਹਦੇ ਘਰ 'ਚ ਰੁਜ਼ਗਾਰ ਆ ਜਾਏ ਜਾਂ ਰੋਟੀ ਚੱਲਣੀ ਸ਼ੁਰੂ ਹੋ ਜਾਏ, ਉਹਦਾ ਵਰਗਾ ਬੈਟਰ ਕੋਈ ਤਰੀਕਾ ਨਹੀਂ। ਗੌਰਮੈਂਟ ਜੋਬ ਇੰਨੇ ਦੇਣੀਆਂ ਬੜੀਆਂ ਔਖੀਆਂ ਨੇ। ਸੋ ਇਹ ਸਨ ਗੁਰਪ੍ਰੀਤ ਸਿੰਘ GP ਜਿਹਨਾਂ ਦਾ ਕਹਿਣਾ ਹੈ ਕਿ ਜਿਹੜਾ ਪਾਰਟੀ ਦਾ ਨੁਕਸਾਨ ਹੋਇਆ ਇੱਕ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਵਜ੍ਹਾ ਨਾਲ ਹੋਇਆ, ਇਸ ਕਰਕੇ ਪਾਰਟੀ ਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ। ਕੈਮਰਾਮੈਨ ਗੋਲਡੀ ਦੇ ਨਾਲ ਰਣਜੋਤ ਸਿੰਘ, ਵਿਜ਼ਨ ਪੰਜਾਬ TV, ਹਰ ਕਦਮ ਤੁਹਾਡੇ ਨਾਲ।